हाँ जी भाजी है जी एक एक पीस ना है देखो है जी उधर ਨੂੰ है मेरे ख्याल ਨਾਲ 1.5 ਪੀਸ ਲੰਘਣਾ एक ਪੀਸ है ਵਿੱਚ ਫਿਰ ਇਹ ਵੇਖ ਲਓ ਇੱਕੋ ਇੱਕ ਪੀਸ ਭਰਾਵਾ ਤੁਹਾਨੂੰ ਪਤਾ ਕਿ ਹੋਰੇ ਭਾਈ ਆਂਦੇ ਨੇ ਹੋਰੇ ਝੂਠ ਵਾਹ ਭਾਈ ਵਾਹ ਨਾ ਮੇਰੇ ਪੁੱਤਰ ਅੱਲਾ ਦੀ ਕਸਮ ਕੋਈ ਝੂਠ ਨਹੀਂ ਕੋਈ ਫਰੇਬ ਨਹੀਂ ਤੁਹਾਡੀ ਅੱਖਾਂ ਦੇ ਸਾਹਮਣੇ ਤਿਆਰ ਹੋ ਰਿਹਾ ਸਕੰਜਵੀ ਦਾ ਗਲਾਸ 5 ਰੁਪਏ 5 ਰੁਪਏ ਪੀਓ 5 ਰੁਪਏ ਦਿਹਾੜੀ ਬਾਅਦ ਜਨਾਬ 200 ਰੁਪਇਆ ਜੇਬ 'ਚ ਪਾ ਕੇ ਟਾਲ ਦੇ ਤੁਰਨੇ ਆ ਵੀ ਅਲ ਬੈਗ ਖਾ ਕੇ ਘਰ ਚੱਲੇ ਆ ਬਾਅਦ 'ਚੋਂ ਇਹ ਵੇਲੋ ਆਲੇ ਦੁਆਲੇ ਬਸ